सत श्री अकाल दोस्तों, मैं धर्मा हरेऊ यूट्यूब चैनल रंग पंजाब दे तों। सो अज आपां गल करांगे खेड कबड्डी दे प्रसिद्ध खिडारी जिला मानसा दे पिंड होड़ला कलां दे विच जो रहिंदे ने सरदार गुरमीत सिंह जी गीती होड़ला, जिन्हां ने लंबा समा खेड ग्राउंडां दे विच मतलब अपनी धाक जमाई तो लंबा समा कबड्डी खेडे, तो किस तरह की सी उन्हां दी खुराक तो किस तरह करते सी वो प्रैक्टिस, तो आओ अज आपां उन्हां तों जाणदे आं उन्हां दे जीवन बारे उन्हां दी जिंदगी बारे। रंग पंजाब दे यूट्यूब चैनल दे वल्लों सरदार गुरमीत सिंह जी गीती होड़ला जी तुहाडा बहुत बहुत स्वागत है जी। धर्मदेव जी, रंग पंजाब दे यूट्यूब चैनल का बहुत बहुत धन्यवाद जी, जिन्हां दे तुसीं उपराला इन्ना करके पुराने खिडारियों नूं लोगों के सामने लियाउण दी कोशिश कीती, बहुत बहुत धन्यवाद जी रंग पंजाब यूट्यूब चैनल जी। तुसीं कबड्डी की जिहड़ी शुरुआत है जी, तो ये कदों की ते किवें की? कबड्डी की शुरुआत जी मैं जोर तो करता रहिंदा सीगा पहलां, तो नैशनल स्टाइल तो मैं शुरुआत की जी सत्तवीं अठवीं क्लास तो जी। पी टी आई गुरचरण सिंह गड्डी हमारे साढ़े होटल लगे जी, उन्होंने रहन में हेट की जी मैं जी, तो उस तो बाद मैं स्कूलों के खेडता रहा जी, पंजाब खेडिया जी, तो नैशनल स्टाइल के फिर प्लस टू में गुरजंट सिंह डीबे भिखी उन्होंने रहन में हेट खेडे जी जी। सीनियर नैशनल तो मैं अगे खेडा जी, नैशनल स्कूल तक खेडा जी, पंजाब स्कूल पंजाब ने नैशनल पार्टीसपेट किया जी, सा मैडल नहीं जी कोई भी आया जी। स्कूल के पढ़ते टाइम ही थोड़ी नैशनल स्टैल तो शुरुआत हुई, हाँ जी। तो फिर सर्कल वाल किमें आई? सर्कल वाल तो इस तरह से जी, एक बार सा मैच हो रहा है जी बठिंडे जी, तो मैं उस तरह ही जाप च खड़ गया जी वैसे ही जी, तो जाप कर लग गया जी। उस तो बाद साढ़े एक मुंडे के लाग ही सट जी गुरचर अपना चन्ना आता जी जी, बहुत तकड़ा रेडर से जी, सट लगने कारण तो मैं भी सर्कल च रेडा मारन लगा जी, बस वो यह जी शुरुआत हुई जी, मुड़ के सर्कल दे नैशनल दोनों ही उस कर लग गए, यानी कि ज्यादा कि मेरी ध्यान से जो नैशनल बनी नैशनल बनी सी जी जी। तो सर्कल दे विच जी सर्कल की कबड्डी शुरू की सी, सीधा ओपन दे विच जा बजनी मुकाबले तो जी? नहीं, मैं सीधे एक बार साढ़े पिंड टूरनामेंट हुए थे जी, उस टाइम मेरा 70 किलो वजन से जी, असी 65 किलो रखी जी, तो मैं 5 किलो वजन घटा के खेडे जी, तो मेरी वीकनेस बहुत ज्यादा होने करके शरीर में बहुत धक्का लगे, धक्का लगे जी, तो मैंने उस तो बाद घरदिया ने भी मना करता जी, मैं उस वेट च नहीं खेडा जी, सीधा ओपन ही खेडे जी। सीधा ओपन च ही खेडे? हाँ जी, ओपन जी। तो ओपन की जी मतलब तुम खेडते मतलब पिंड पद्धर की खेडे ज अपने संस्थावां वालों? पिंड पद्धर भी मैच खेडे जी, बहुत संस्थावां वालों कॉलेजों वालों खेडे जी, जिवें दड़बा विकास फैक्टरी है जी जी, उदों विकास फैक्टरी के नाते टीम बनी हुई थी अपने चौधरी होनी हुई जी, पप्पू होनी, गुरमेल होनी, नाजर होनी जी, करण कुमार होनी जी, इन्हों वालों बहुत मैच खेडे जी मैं जी, तो होर भी संस्था स्कूल कॉलेजों वालों बहुत मैच खेडे जी, होर पिंड आम जो कोई मैच हो जाता एक दो खिडारी बहरों होंगे, होर पिंड का भी मैं लै जाते जी खिलाने वास्ते भी, जाने कि बहर मैं वधिया मैच खेडे जी। तो तुहाडा कोई यादगारी मैच नैशनल स्टैल? नैशनल स्टैल का यादगारी मैच जी एक बार 94 के पंजाब चैंपियनशिप हुई थी जलंधर जी जी, उस टाइम से जी मेरे नाल तो वैसे सर्कल वाले थे जी सारे मुंडे जी, तो वो नैशनल च चले गए जी मानसा बनी को जी, बिंदी होता जी कुलवंत झापा जी झंडे तो बहादुर कोच होंगे साढ़े, हाँ जी हाँ जी, तो उत्थे साडा मैच होया इक कपूरथले नाल पी ए पी नाल, पी ए पी नाल जी, पी ए पी खेडदे पी ए पी दे खिडारी सी कपूरथले नाल होया सीगा जी जी, वो साडा मैच इन्ना टफ होया जी भी जाने कि 7.5-7-8 मिनट मैं कला खेडी गया जी जी, तो हाफ टाइम के साढ़े 2.5-3 नंबर उपर सी तीन नंबर जी, हाफ टाइम तो बाद अपने बलविंदर खड्डा जी होए नेगे भी उन्होंने भी मजबूर होना पै गया ग्राउंड के आना जी जी, जाने कि उस पक्षवाद आने के नाते सूँ फिर 2 नंबर से हराता जी जी, जब बहुत ज्यादा जोड़ा खिडारियों ने मैच देखे या उस मैच देखने टफ मुकाबला बहुत ज्यादा टफ मुकाबला जी, उस तो बाद फिर अभी सैमीफाइनल मैच से जी, सैमीफाइनल अभी हार गए हार गए जी जी, तो उस तो बाद सर्कल का मैच थोड़ा यादगारी मैच यादगारी तो तकरीबन सारे सारे जी बिल्कुल, तो एक मैं भिखी लग्या जी 97 जी,
ਅਤੇ ਉਹਦੇ ਵਿੱਚ ਘਰਾਚੋ ਨਾਲ ਮੈਚ ਸੀਗਾ ਜੀ, ਪਹਿਲਾ ਮੈਚ ਸੀਗਾ ਉਹਦੇ ਵਿੱਚ ਹਰਜੀਤ ਬਰਾੜ ਕਾਲਾ ਗਾਜੀਆਂ ਵਾਲਾ, ਇਹ ਸੋਮੇ ਉਹ ਹੀ ਸੀਗਾ ਜੀ, ਘਰਾਚੋ ਟੀਮ ਖੇਡਦੇ ਸੀਗੇ, ਸਾਡਾ ਪਿੰਡ ਵਾਰ ਸੀਗਾ ਜੀ ਜੀ ਜੀ। ਅਤੇ ਉਹ ਸਾਡਾ ਮੈਚ ਇੰਨਾ ਜ਼ਬਰਦਸਤ ਲੱਗਿਆ ਜੀ, ਜੋ ਲੋਕ ਬੱਬਾ ਬਾਹਰ ਹੋ ਗਏ ਸੀਗੇ ਜੀ, ਘਰਾਚੋਂ ਦੇ ਹੋਟਲੇ ਘਰਾਚੋਂ ਦੇ ਹੋਟਲੇ ਦਾ ਜੀ ਜੀ। ਅਤੇ ਉਹਦੇ ਵਿੱਚ ਹਰਜੀਤ ਵੀ ਨੌਨ ਸਟਾਪ ਰੇਡਾ ਮਾਰ ਗਿਆ ਜੀ, ਮੈਂ ਮਾਰ ਗਿਆ ਘਰਾਚੋਂ ਦੇ ਜੀ, ਮੇਰੇ ਨਾਲ ਭੋਲਾ ਰੇਡਾ ਮਾਰਦਾ ਸੀਗਾ ਜੀ, ਉਹਨੂੰ ਤਿੰਨ ਦੋ ਜੱਫੇ ਪੈ ਗਏ ਜੀ ਜੀ। ਅਤੇ ਘਰਾਚੋਂ ਦਾ ਸੋਮਾ ਸੀਗਾ ਜੀ, ਉਹਨੂੰ ਤਿੰਨ ਜੱਫੇ ਪਾ ਗਿਆ ਸੀਗਾ ਜੀ, ਆਪਣਾ ਜੱਗੀ ਭਦੌੜ ਵਾਲਾ ਜੀ ਹੁੰਦਾ ਜੀ, ਉਹ ਪ੍ਰਤੀਲੇ ਰੇਡਾ ਨੂੰ ਫੜ ਜਾਂਦਾ ਸੀ, ਮੈਂ ਉਹਨੂੰ ਫੜਾ ਲਿਆ ਸੀਗਾ ਜੀ ਆਪਦੇ ਪਿੰਡ 'ਚ ਜੀ। ਅਤੇ ਤੁਹਾਡੀ ਟੀਮ ਦੇ ਵਿੱਚ ਕਿਹੜੇ ਕਿਹੜੇ ਖਿਡਾਰੀ ਖੇਡੇ ਸੀ ਉਸ ਟਾਈਮ ਉਹ ਮੈਚ ਦੇ ਵਿੱਚ? ਹਾਂਜੀ, ਉਸ ਮੈਚ ਦੇ ਵਿੱਚ ਇੱਕ ਭਦੌੜ ਵਾਲਾ ਜੱਗੀ ਸੀਗਾ ਜੀ, ਹਾਂਜੀ, ਅਤੇ ਬਾਕੀ ਮੇਰੇ ਪਿੰਡ ਦੇ ਹੀ ਆਪਣੀ ਸੀ, ਪੰਮੀ ਸੀਗਾ ਜੀ, ਕਾਲਾ ਸੀਗਾ, ਪੰਮਾ ਸੀਗਾ ਜੀ, ਅਤੇ ਜਾਦੂ ਵੀ ਸੀਗਾ ਜੀ ਜੀ। ਅਤੇ ਊਂ ਜੱਫੇ ਜਿਹੜੇ ਮਰ ਗਿਆ ਸੀ ਉਹ ਜੱਗੀ ਹੀ ਮਰ ਗਿਆ ਸੀਗਾ ਜੀ ਜੀ, ਉਹਦੇ ਕਰਕੇ ਤੁਸੀਂ ਉਹ ਮੈਚ ਜਿੱਤੇ। ਹਾਂਜੀ। ਅਤੇ ਘਰਾਚੋਂ ਦੇ ਵਿੱਚ ਸੋਮੇ ਦੇ ਨਾਲ ਕਿਹੜੇ ਕਿਹੜੇ ਖਿਡਾਰੀ ਖੇਡੇ ਸੀ? ਸੋਮੇ ਨਾਲ ਹਰਜੀਤ ਬਰਾੜ ਸੀਗਾ ਜੀ, ਬਾਜਾ ਖਾਨਾ ਜੀ, ਅਤੇ ਕਾਲਾ ਗਾਜੀਆਂ ਵਾਲਾ ਜੀ ਜੀ, ਅਤੇ ਬਾਕੀ ਇਹਨਾਂ ਦੇ ਆਪਦੇ ਪਿੰਡ ਦੀ ਟੀਮ ਸੀ ਜੀ। ਅਤੇ ਇਹਦੇ ਵਿੱਚ ਤੁਹਾਨੂੰ ਕਿਹਨੂੰ ਕਿਹਨੂੰ ਜੱਫੇ ਪਏ ਅਤੇ ਜਿਹੜਾ ਤੁਸੀਂ ਇਹ ਮੈਚ ਜਿੱਤਿਆ ਕਿੰਨੇ ਮਾਰਕ ਦਿੱਤੇ? ਮੈਂ ਤਾਂ ਜੀ ਡੇਢ ਕੁ ਨੰਬਰ 'ਤੇ ਜਿੱਤੇ ਜੀ, ਇਹਦੇ ਵਿੱਚ ਨਾ ਤਾਂ ਹਰਜੀਤ ਨੂੰ ਜੱਫਾ ਪਿਆ ਜੀ ਉੱਧਰਲੇ ਮੇਰੇ ਜਾਫੀਆਂ ਤੋਂ ਜੀ, ਨਾ ਮੈਨੂੰ ਜੱਫਾ ਪਿਆ ਜੀ ਘਰਾਚੋਂ ਜਾਫੀਆਂ ਤੋਂ ਜੀ। ਅਤੇ ਮੇਰੇ ਨਾਲ ਭੋਲਾ ਸੀਗੇ ਰੇਡਰ, ਉਹਨੂੰ ਦੋ ਜੱਫੇ ਪੈ ਗਏ ਜੀ ਜੀ, ਸੋਮੇ ਨੂੰ ਮੇਰੇ ਜਾਫੀਆਂ ਨੇ ਤਿੰਨ ਜੱਫੇ ਮਾਰੇ, ਤਿੰਨ ਜੱਫੇ ਪਾਤੇ, ਅਤੇ ਡੇਢ ਨੰਬਰ ਦੇ ਅੰਕ ਦੇ ਵਿੱਚ ਮੈਚ ਜਿੱਤ ਗਏ ਸੀ। ਉਹ ਮੈਚ ਵਿੱਚ ਉਹ ਯਾਦਗਾਰੀ ਬਣੇ, ਬਹੁਤ ਜ਼ਬਰਦਸਤ ਮੈਚ ਅਤੇ ਯਾਦਗਾਰੀ ਮੈਚ ਹੋਇਆ ਜੀ ਜੀ। ਮਤਲਬ ਡੇਢ ਨੰਬਰ 'ਤੇ ਮੈਚ ਤੁਸੀਂ ਉਹ ਜਿੱਤਿਆ ਜੀ ਜੀ। ਅਤੇ ਤੁਹਾਡੀ ਜਿਹੜੀ ਉਸ ਟਾਈਮ 'ਤੇ ਜਿਵੇਂ ਹੁਣ ਬੈਸਟ ਰੇਡਰ ਨੂੰ ਹੁੰਦਾ ਜਾਂ ਤੁਸੀਂ ਕਿਤੇ ਵਧੀਆ ਪ੍ਰਦਰਸ਼ਨ ਕਰ ਰਹੇ ਹੋ ਲੋਕਾਂ ਵੱਲੋਂ, ਅਤੇ ਜਾਂ ਤੁਹਾਡਾ ਕੋਈ ਮਾਨ ਸਨਮਾਨ? ਮਾਨ ਸਨਮਾਨ ਤਾਂ ਕਿ ਤੁਸੀਂ ਐਂ ਲਓ ਜੀ, 97 ਦੇ ਵਿੱਚ ਜਦੋਂ ਸਾਡਾ ਮੈਚ ਫਾਈਨਲ ਵੀ ਹੋਇਆ ਸੀ ਚੱਕਰ ਨਾਲ ਜੀ, ਹਾਂਜੀ ਹਾਂਜੀ, ਅਤੇ ਚੱਕਰ 'ਚ ਫੌਜੀ ਕੋਟ ਵਾਲੇ ਵਾਲੇ ਖੇਡਦੇ ਸੀਗੇ ਜੀ, ਉਸ ਟਾਈਮ ਮੈਂ ਬੈਸਟ ਰੇਡਰ ਨਿਕਲਿਆ ਜੀ ਜੀ। ਉਸੇ ਸਾਲ? ਉਸੇ ਸਾਲ ਜੀ, ਉਹ ਸਾਨੂੰ ਐਡੀ ਕੁ ਟਰੋਫੀ ਦਿੱਤੀ ਜੀ, ਬਸ ਉਹਦਾ ਹੀ ਵੱਡਾ ਹੁੰਦਾ ਸੀ ਵੀ ਅਸੀਂ ਟਰੋਫੀ ਜਿੱਤ ਗਏ ਜੀ ਬੈਸਟ ਰੇਡਰ 'ਤੇ। ਉਸ ਤੋਂ ਬਾਅਦ ਇੱਕ ਘੋੜਾ ਝੋਲਣਾ ਮੈਚ ਹੋਇਆ ਜੀ, ਹਾਂਜੀ, ਉੱਥੇ ਫੁੱਲਾਲ ਨਾਲ ਮੈਚ ਹੋਇਆ, ਫੁੱਲਾਲ ਨੂੰ ਹਰਾ ਗਏ ਸੀਗੇ ਜੀ ਅਸੀਂ ਜੀ ਉਸੇ ਨੂੰ ਵੀ, ਅਤੇ ਉੱਥੇ ਮੈਨੂੰ ਛਾਂਪ ਪਾ ਕੇ, ਸਿਉਨੇ ਦੀ ਛਾਂਪ ਪਾ ਕੇ ਅਤੇ ਪੱਗ ਨਾਲ ਸਨਮਾਨਿਤ ਕੀਤਾ ਗਿਆ ਜੀ। ਅਤੇ ਇੱਕ ਮੈਨੂੰ ਅਸੀਂ 40 ਵਾਲੇ ਮੈਚ ਖੇਡੇ ਜੀ, ਅਤੇ ਘੋੜੇ ਨਾਲ ਸਨਮਾਨਿਤ ਹੋਏ ਜੀ, ਝੋਲ ਆਪਣਾ ਚੰਦ ਪੁਰਾਣੀ ਜੀ। ਇਹ ਇਹ ਕਦੋਂ ਦੀ ਗੱਲ ਹੈ ਜੀ? ਇਹ ਤਾਂ ਹੈਗੀ ਜੀ 2013 ਦੀ, 13-14 ਦੀ ਗੱਲ, 13-14 ਦੀ ਗੱਲ, ਮਤਲਬ 40 ਸਾਲਾਂ ਦੇ ਮੈਚ, 40 ਸਾਲਾਂ ਦੇ ਮੈਚ ਖੇਡੇ ਜੀ ਘੋੜਾ ਜੀ। ਅਤੇ ਇਸ ਤੋਂ ਇਲਾਵਾ ਜਿਵੇਂ ਤੁਹਾਨੂੰ ਇਨਾਮ ਆਉਂਦੇ ਸੀ, ਨਗਦ ਇਨਾਮ ਉਦੋਂ ਘੱਟ ਸੀ, ਹੋਰ ਕੱਛੇ ਬਣਾਉਣਾ ਵਗੈਰਾ ਆਉਂਦੇ ਸੀ, ਕੋਈ ਤੁਹਾਨੂੰ ਪਬਲਿਕ ਵੱਲੋਂ ਜਾਂ ਲੋਕਾਂ ਵੱਲੋਂ ਕੋਈ ਕੀ ਹੁਲਾਰਾ ਮਿਲਦਾ ਸੀ? ਹਾਂਜੀ ਹਾਂਜੀ, ਬਹੁਤ ਉਦੋਂ ਇੱਕ ਟਾਈਮ ਹੁੰਦਾ ਸੀ, ਇੱਕ ਜਖੇਪਲ ਆ ਜੀ ਪਿੰਡ ਜੀ, ਅਤੇ ਉੱਥੇ ਮੈਂ ਭਲਵਾਨਾਂ ਵਾਂਗੂ ਵਧੀਆ ਖੇਡ ਕੇ ਸਾਡਾ ਗੇੜਾ ਲਵਾਉਣ ਲੱਗ ਗਏ ਜੀ। ਹਾਂਜੀ ਹਾਂਜੀ। ਅਤੇ ਉੱਥੇ ਇੱਕ ਬੰਦੇ ਨੇ ਜੀ ਮੈਨੂੰ 50 ਰੁਪਏ ਦਿੱਤੇ ਜੀ ਜੀ, ਅਤੇ 50 ਦੇ ਵਿੱਚੋਂ ਮੈਨੂੰ ਐਂ ਲੜੋ ਜੀ, 50 ਮੈਨੂੰ ਐਂ ਲੱਗਣ ਵੀ ਇਹ ਤਾਂ ਬਹੁਤ ਜ਼ਿਆਦਾ ਹੈ ਜੀ, ਮੈਂ ਉਸਦੇ ਵਿੱਚੋਂ ਉਸ ਬੰਦੇ ਨੂੰ 40 ਰੁਪਏ ਮੋੜੇ ਜੀ, ਮੋੜੇ ਵੀ 50 ਦਾ ਬਹੁਤ ਜ਼ਿਆਦਾ ਨੇ ਜੀ, ਵੀ 10 ਹੀ ਬਹੁਤ ਨੇ ਜੀ। ਅਤੇ ਉਹ ਚਲੋ ਉਹਦੇ ਵਿੱਚ ਮੈਨੂੰ 300-400 ਰੁਪਇਆ ਹੋ ਗਿਆ ਜੀ, ਰੁਪਇਆ 2-5 ਉਸਤੇ ਜੀ। ਪਰ ਜਦੋਂ ਮੈਂ ਘਰੇ ਆਇਆ ਜੀ, ਮੇਰੇ ਘਰ ਦੇ ਜੀ, ਇਹ ਕਿਹੜੇ ਸੰਨ ਦੀ ਗੱਲ ਹੈ ਜੀ? ਇਹ ਹੈਗੀ ਜੀ 93 ਦੀ। ਅਤੇ ਫਿਰ ਜਦੋਂ ਘਰੇ ਆਏ? ਘਰੇ ਆ ਕੇ ਬਹੁਤ ਗਾਲਾਂ ਮਿਲੀਆਂ ਜੀ ਘਰੋਂ। ਅੱਛਾ ਜੀ। ਅਤੇ ਵੀ ਤੂੰ ਇਹ ਕੰਮ ਗਲਤ ਕੀਤਾ, ਵੀ ਤੂੰ ਇਹ ਨਹੀਂ ਅੱਗੇ ਤੋਂ ਕਰਨਾ ਜੀ, ਅਤੇ ਵੀ ਤੂੰ ਕਬੱਡੀ ਖੇਡਣੀ ਆ ਗਈ ਗੱਲਾਂ, ਵੀ ਤੂੰ ਇਹ ਪੈਸੇ ਦੇ, ਵੀ ਇਹ ਗੇੜਾ ਨਹੀਂ ਦੇਣਾ, ਵੀ ਇਸ ਤਰ੍ਹਾਂ ਵੀ ਹੱਥ ਅੜ ਕੇ ਮੰਗਣ ਵਾਸਤੇ ਜਾਂਗੂ, ਵੀ ਚੰਗਾ ਨਹੀਂ ਲੱਗਿਆ ਜੀ ਮੇਰੇ ਘਰਦਿਆਂ ਨੇ, ਮੇਰੇ ਭਰਾ ਨੇ, ਮਾਤਾ ਪਿਤਾ ਨੇ, ਵੀ ਉਹ ਗੱਲ ਚੰਗੀ ਨਹੀਂ ਮੰਨੀ ਜੀ। ਅਤੇ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਹੋਰ ਵੀ ਕਬੱਡੀ ਖੇਡਦਾ ਸੀ? ਹਾਂਜੀ, ਦੋ ਭਰਾ ਖੇਡਦੇ ਗਏ, ਇੱਕ ਮੇਰੇ ਤੋਂ ਛੋਟਾ ਸੀਗਾ ਜੀ ਕਾਲਾ, ਦੂਜਾ ਵੀ ਮੇਰੇ ਤਾਏ ਦਾ ਪੁੱਤਾ ਜੀ ਪੀਟੀ ਜੀ, ਵੀ ਉਹ ਨਾਲ ਹੀ ਖੇਡਦੇ ਸੀ, ਛੋਟਾ ਭਰਾ ਮੇਰਾ ਐਕਸਪਾਇਰ ਹੋ ਗਿਆ ਜੀ ਪਿੱਛੇ। ਹਾਂਜੀ ਹਾਂਜੀ। ਜਾਫੀ ਸੀਗੇ ਜੀ ਵਧੀਆ ਜੀ ਟੋਪ ਦੇ, ਅਤੇ ਪੀਤੀ ਰੇਟਾ ਮਾਰਦਾ ਜੀ, ਵੀ ਜਾਣੀ ਕਿ ਉਹ ਜਿਹੜਾ ਪੀਤੀ ਮੇਰਾ ਭਰਾ ਸੀ ਉਹਨੂੰ ਉੱਭਰਨ ਦਾ ਮੌਕਾ ਨਹੀਂ ਮਿਲਿਆ, ਕਿਉਂਕਿ ਅਸੀਂ ਦੋ ਰੇਡਰ ਸੀਗੇ ਜੀ, ਜਿਵੇਂ ਹੁਣ ਮਾੜਾ ਵੀ ਜਿਹੜਾ ਪਿੰਡਾਂ ਵਾਲੇ ਖਿਡਾਰੀ ਨੂੰ ਉਹਨੂੰ ਮੌਕਾ ਨਹੀਂ ਮਿਲ ਰਿਹਾ ਅੱਗੇ ਆਉਣ ਦਾ, ਹਾਂਜੀ, ਵੀ ਇਸ ਕਾਰਨ ਉਹਨੂੰ ਵੀ ਵਿਚਾਰੇ ਨੂੰ ਯਾਰ ਆਪਦੀ ਗੇਮ ਦਾ ਦਿਖਾਉਣ ਦਾ ਮੌਕਾ ਨਾ ਮਿਲਿਆ, ਉਹਨੂੰ ਅਸੀਂ ਜਦੋਂ ਵੀ ਮੈਚ ਅੱਗੇ ਪੁਆਇੰਟ ਹੋਏ ਉਦੋਂ ਮੌਕਾ ਦਿੰਦੇ ਜੀ, ਮੌਕਾ ਦਿੰਦੇ ਜੀ। ਹਾਂਜੀ ਜੀ, ਖੇਡਦਾ ਬਹੁਤ ਵਧੀਆ ਸੀ, ਖੇਡਦਾ ਵਧੀਆ ਸੀ ਜੀ ਜੀ। ਅਤੇ ਇਸ ਤੋਂ ਇਲਾਵਾ ਤੁਸੀਂ ਪੜ੍ਹਾਈ ਕਿੱਥੋਂ ਤੱਕ ਕੀਤੀ ਜੀ? ਪੜ੍ਹਾਈ ਮੈਂ ਸੈਕਿੰਡ ਈਅਰ ਤੱਕ ਕੀਤੀ ਜੀ। ਬੀ ਏ ਸੈਕਿੰਡ ਈਅਰ? ਬੀ ਏ ਸੈਕਿੰਡ ਈਅਰ ਜੀ। ਅਤੇ ਤੁਹਾਡਾ ਕੋਈ ਜੋਬ ਵਗੈਰਾ, ਨੌਕਰੀ ਵਗੈਰਾ ਵੀ ਲੱਗੀ ਜੀ? ਜੋਬ ਦਾ ਸੀਗਾ ਜੀ, ਇਸ 5 ਗ੍ਰਾਂ ਚੈਂਪੀਅਨਸ਼ਿਪ ਹੋਈ ਸੀ ਉਸ ਟਾਈਮ,
ਸਾਨੂੰ ਭਰਤੀ ਕੀਤਾ ਸੀਗਾ ਜੀ ਚਾਰ ਜਣਿਆਂ ਨੂੰ ਕਰਨ ਘੁਮਾਣ ਨੂੰ ਜੀ ਅਤੇ ਰਚਨੇ ਨੂੰ ਇੱਕ ਚੌਧਰੀ ਸੀਗਾ ਜੀ ਰਾਮ ਕੁਮਾਰ ਪੱਪੂ ਚੌਧਰੀ ਰਾਮ ਕੁਮਾਰ ਪੱਪੂ ਜੀ ਅਤੇ ਮੈਂ ਸੀਗਾ ਜੀ ਅਤੇ ਉਸ ਤੋਂ ਬਾਅਦ ਮੈਂ ਫਿਰ ਛੱਡਿਆ ਜੀ ਨੌਕਰੀ ਛੱਡਤੀ ਜੀ ਆਪਣੇ ਫਿਰ 95 ਦੇ ਵਿੱਚ ਮੈਨੂੰ ਜੇਲ੍ਹ ਮਹਿਕਮੇ ਵੱਲੋਂ ਔਫਰ ਆਈ ਜੀ ਗੇਮਾਂ ਹੋਈਆਂ ਜੀ ਹਾਂਜੀ ਅਤੇ ਫਿਰ ਉਹ 95 ਦੇ ਵਿੱਚ ਮੈਂ ਭਰਤੀ ਹੋ ਗਈ ਜੀ ਫਿਰ 98 ਤੱਕ ਕੀਤੀ ਜੀ ਉਸ ਤੋਂ ਬਾਅਦ ਮੈਂ ਉਹ ਵੀ ਨੌਕਰੀ ਛੱਡਤੀ ਜੀ ਅਤੇ ਉਹ ਪਹਿਲੀ ਨੌਕਰੀ ਜਿਹੜੀ ਪੰਜਾਬ ਪੁਲਿਸ ਦੀ ਉਹਦਾ ਛੱਡਣ ਦਾ ਕਾਰਨ ਕੀ ਸੀ ਬਸ ਉਹ ਖੇਡ ਦਾ ਕਾਰਨ ਹੀ ਬਣ ਗਈ ਵੀ ਆਪਾਂ ਕੀ ਕਰਾਂਗੇ ਯਾਰ ਵੀ ਡਿਊਟੀ ਕਰਨ ਪਊ ਆਪਾਂ ਨੂੰ ਮਿਹਨਤ ਨਹੀਂ ਹੋਣੀ ਬਸ ਕਿਉਂਕਿ ਦਿਮਾਗ ਹੀ ਖੇਡ ਬਣਨੀ ਸੀ ਤੁਹਾਡਾ ਝੁਕਾਅ ਸੀਗਾ ਜਿਹੜਾ ਖੇਡ ਬਣਨੀ ਸੀਗਾ ਜੀ ਜੀ ਬਿਲਕੁਲ ਜੀ ਤੁਸੀਂ ਆਪਣੀ ਕਬੱਡੀ ਨੂੰ ਹੀ ਸਮਰਪਿਤ ਸੀ ਬਣ ਕੇ ਇਹਨੂੰ ਵਾਸਤੇ ਜੀ ਅਤੇ ਜਿਵੇਂ ਹੁਣ ਦੇ ਟਾਈਮ ਦੀ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਸਟੇਡੀਅਮ ਵਗੈਰਾ ਜਿੰਮ ਵਗੈਰਾ ਪ੍ਰੈਕਟਿਸ ਕਰਨ ਵਾਸਤੇ ਕਾਫੀ ਸਹੂਲਤਾਂ ਨੇ ਜਿਹੜੀਆਂ ਅਤੇ ਤੁਹਾਡੇ ਵੇਲੇ ਜਿਹੜੀਆਂ ਤੁਸੀਂ ਮਿਹਨਤ ਕਰਦੇ ਸੀ ਉਹ ਤੁਸੀਂ ਕਿੱਥੇ ਕਰਦੇ ਸੀ ਕਿਵੇਂ ਕਰਦੇ ਸੀ ਉਸ ਟਾਈਮ ਅਸੀਂ ਸਾਡੇ ਨਾਲ ਟ੍ਰੇਨ ਲੰਘਦੀ ਹੈ ਜੀ ਹਾਂਜੀ ਅਤੇ ਟ੍ਰੇਨ 'ਤੇ ਭੱਜਣ ਜਾਣਾ ਜੀ ਨਾਲ ਸਾਡੇ ਇੱਕ ਟਿੱਬਾ ਹੁੰਦਾ ਜੀ ਤਾਰਾ ਮਾਣੀਆਂ ਕਹਿੰਦੇ ਸੇਠ ਦਾ ਤਾਰੇ ਸੇਠ ਦਾ ਜੀ ਜੀ ਉਹ ਟਿੱਬਾ ਬਹੁਤ ਵੱਡਾ ਸੀਗਾ ਜੀ 8-10 ਕਿੱਲਾਂ 12 ਦੀ ਜੀ ਉੱਥੇ ਜਾ ਕੇ ਮਿਹਨਤ ਕਰਨੀ ਜੀ ਹਾਲ ਨਾਲ ਬਾਹਣ ਲੱਗ ਜਾਣਾ ਜੀ ਬਲਦਾਂ ਦੀ ਥਾਂ 'ਤੇ ਬਲਦਾਂ ਦੀ ਥਾਂ 'ਤੇ ਹਾਲ ਨਾਲ ਬਾਹਣ ਲੱਗ ਜਾਣਾ ਜੀ ਕਨਾਲ ਜਗ੍ਹਾ ਵਾਹ ਦੇਣੀ ਜੀ ਮੁੜ ਕੇ ਉਹਨੂੰ ਸੁਹਾਗ ਦੇਣਾ ਜੀ ਅਤੇ ਉੱਥੇ ਭੱਜੇ ਜਾਣੇ ਸਪਰਿੰਟਾਂ ਲਾਉਣੀਆਂ ਅਤੇ ਪੱਠੇ ਲਿਆਉਣੇ ਜੀ ਮੈਂ 4-5 ਸਾਲ ਪੱਠੇ ਆਈ ਲਿਆਉਂਦਾ ਜੀ ਬਲਦ ਨਾਲ ਜੋੜਨਾ ਬਲਦ ਹੀ ਦੰਦ ਰੇੜੀ ਚਾਲ ਜਾਂਦੇ ਹਾਂਜੀ ਹਾਂਜੀ ਆਪ ਹੀ ਰੇੜੀ 'ਤੇ ਜੁੜਨਾ ਜੀ ਅਤੇ ਇਸ ਤਰ੍ਹਾਂ ਕਰਕੇ ਜਿਹੜੀ ਇਹ ਆਪਾਂ ਪ੍ਰੈਕਟਿਸ ਬਹੁਤ ਜ਼ਿਆਦਾ ਐਂਡ ਤੱਕ ਕੰਮ ਕਰਦੀ ਹੈ ਜਿਹੜੀ ਆਪਾਂ ਦੇ ਕੰਮ ਕਰਦੀ ਹੈ ਬਿਲਕੁਲ ਜੀ ਅਤੇ ਇਸ ਤੋਂ ਇਲਾਵਾ ਹੋਰ ਕੋਈ ਜਿਵੇਂ ਤੁਸੀਂ ਉੱਥੇ ਟਿੱਬੇ 'ਤੇ ਵਾਹ ਕੇ ਆਉਂਦੇ ਹਾਂਜੀ ਹਾਂਜੀ ਅਤੇ ਹੋਰ ਕਿਸ ਤਰੀਕੇ ਨਾਲ ਤੁਸੀਂ ਮਿਹਨਤ ਕਰਦੇ ਸੀ ਬਸ ਮਿਹਨਤ ਦਾ ਸਾਡਾ ਅਸਲ ਮੈਂ ਜੀ ਕੋਈ ਟਾਈਮ ਹੀ ਨਹੀਂ ਸੀਗਾ ਜੀ ਜਦੋਂ ਤੁਸੀਂ ਮੈਂ ਉਹ ਕਰਨਾ ਮੈਂ ਉਹਦੀ ਸਵੇਰੇ ਅਸੀਂ ਪ੍ਰੈਕਟਿਸ ਕਰਕੇ ਜਾਣਾ ਜੀ ਫਿਰ ਸਕੂਲ 'ਚ ਜਾ ਕੇ ਕਰਨਾ ਜੀ ਸਕੂਲ 'ਚੋਂ ਆ ਕੇ ਫਿਰ ਕਰੀ ਜਾਣਾ ਜੀ ਮੰਨ ਲਓ ਜੀ ਅਸੀਂ ਰਾਤ ਨੂੰ ਤਾਂ ਅੱਖ ਖੁੱਲ੍ਹ ਗਈ ਕੋਲ ਇੱਟਾਂ ਆਉਣੀਆਂ ਜੀ ਇੱਟਾਂ ਡੰਡ ਮਾਰੀ ਜਾਣੇ ਜੀ ਜੀ ਅਤੇ ਜਦੋਂ ਜੀ ਕਰਨਾ ਵੀ ਵੇਟ ਮਾਰ ਲੈਣੇ ਖੇਤ ਕੋਈ ਆਉਣੀ ਖੇਤ ਜਾ ਕੇ ਕੰਮ ਕਰਨਾ ਜੀ ਅਤੇ ਜਦੋਂ ਵੀ ਟਾਈਮ ਲੱਗਦਾ ਉਦੋਂ ਰੇੜਾ ਜੋੜ ਕੇ ਬਲਦ ਦੀ ਜਗ੍ਹਾ 'ਤੇ ਆਪ ਉਹਨੂੰ ਵਿੱਚ ਕੇ ਲਿਆਉਂਦੇ ਅਤੇ ਕੁਤਰਦੇ ਵੀ ਫਿਰ ਆਪ ਹੀ ਸੀ ਜਾਂ ਕੁਤਰਦੇ ਵੀ ਹਾਂ ਜੀ ਕੁਛ ਟਾਈਮ 1-2 ਸਾਲ ਅਸੀਂ ਕੁਤਰੇ ਜੀ ਆਪ ਹੀ ਕੁਤਰਦੇ ਹੁੰਦੇ ਜੀ ਜੀ ਹੱਥਾਂ 'ਤੇ ਜੀ ਚਲੋ ਹੁਣ ਤਾਂ ਵੀ ਇੰਨਾ ਉਸਦੇ ਆ ਗਏ ਜੀ ਹਾਂਜੀ ਹਾਂਜੀ ਪਹਿਲਾਂ ਹੱਥਾਂ 'ਤੇ ਕੁਤਰ ਕੇ ਬਹੁਤ ਜ਼ਿਆਦਾ ਨਾਲੇ ਪਸੀਨਾ ਮਿਹਨਤ ਕਰਦੇ ਸੀ ਜੀ ਅਤੇ ਉਸ ਤੋਂ ਬਾਅਦ ਫਿਰ ਜਿਵੇਂ ਵਾਢੀ ਦਾ ਕੰਮ ਜਾਂ ਝੋਨੇ ਦਾ ਕੰਮ ਉਹਦੇ ਵਿੱਚ ਵੀ ਫਿਰ ਤੁਸੀਂ ਪੂਰਾ ਉਹ ਕਰਦੇ ਯੋਗਦਾਨ ਪੂਰਾ ਹਾਂਜੀ ਹਾਂ ਮਾ ਜੇ ਕੱਦੂ ਮਾਰਨਾ ਜੀ ਉਹਦੇ ਵਿੱਚ ਸਪਰਿੰਟਾਂ ਮਾਰੀ ਜਾਣੀਆਂ ਜੀ ਅਸੀਂ ਜੀ ਜਾਂ ਕੋਈ ਮਤਲਬ ਸੁਹਾਗੀ ਜੀ ਪਾ ਕੇ ਜੀ ਉਹ ਖਿੱਚੀ ਜਾਣੀ ਜੀ ਅਤੇ ਵੱਟਾਂ ਚੋਪੜਨਾ ਦਾ ਉਹਦਾ ਜ਼ੋਰ ਬਣ ਜਾਂਦਾ ਵੀ ਜਾਣ ਪਊਗੀ ਫਿਰ ਅਤੇ ਸਪਰਿੰਟਾਂ ਬਹੁਤ ਉਹ ਕਰਨੀਆਂ ਜੀ ਜਾਂ ਇੱਕ ਜਣੇ ਨੂੰ ਬਾਹਾਂ ਤੋਂ ਫੜ ਕੇ ਖਿੱਚੀ ਫਿਰਨਾ ਜੀ ਆਲੇ ਦੁਆਲੇ ਜੀ ਵੀ ਜਾਣੀ ਕਿ ਵੀ ਪੱਟਾਂ ਨੂੰ ਜਾਣ ਦੀ ਵੱਧ ਮਿਹਨਤ ਕਰਦੇ ਸੀ ਜੀ ਅਤੇ ਖੁਰਾਕ ਸੀ ਜਿਹੜੀ ਉਸ ਟਾਈਮ 'ਤੇ ਤੁਹਾਡੀ ਉਹ ਤੁਸੀਂ ਇਹ ਕਿਸ ਢੰਗ ਨਾਲ ਅਤੇ ਕੀ ਵਰਤਦੇ ਸੀ ਖਾਂਦੇ ਸੀ ਖੁਰਾਕ ਤਾਂ ਸਾਡੀ ਮਾਤਾ ਸੀ ਜੀ ਸਾਨੂੰ ਅੱਧ ਰੜਕਿਆ ਜੀ ਜਦੋਂ ਦੋ ਗਾਣ ਖੇਡਦੇ ਜੀ ਅੱਧ ਰੜਕਿਆ ਦੇ ਦੇਣਾ ਜੀ ਜਾਂ ਮਲਾਈ ਲਾ ਕੇ ਖਾ ਲੈਣੀ ਜੀ ਹਾਂਜੀ ਹਾਂਜੀ ਵੀ ਜਿਵੇਂ ਘਿਓ ਦਾ ਆਉਣਾ ਜੀ ਘਿਓ ਉਸ ਤਰ੍ਹਾਂ ਨਹੀਂ ਖਾਧਾ ਜਾਂਦਾ ਅਸੀਂ ਕੜਾਹ ਬਣਾ ਕੇ ਮੈਂ ਜਾਣੀ ਕਿ ਡੇਲੀ ਕੜਾਹ ਖਾਂਦਾ ਜੀ ਬਣਾ ਕੇ ਦੇਸੀ ਘਿਓ ਦਾ ਦੇਸੀ ਘਿਓ ਦਾ ਜੀ ਅਤੇ ਤੇਲ ਤੂਲ ਪੀ ਲੈਣਾ ਜੀ ਵੀ ਅਰੋਮਾ ਦੇ ਵਿੱਚ ਵੀ ਲੰਘਣਾ ਜੀ ਜੀ ਕਈ ਵਾਰੀ ਅਤੇ ਜਾਣੀ ਕਿ ਦੇਸੀ ਖੁਰਾਕਾਂ ਜਿਹੜੀਆਂ ਨੇ ਜੀ ਉਹ ਬਹੁਤ ਜ਼ਿਆਦਾ ਉਹ ਨੇ ਜੀ ਇਹਦਾ ਅੱਜ ਕੱਲ੍ਹ ਦੁੱਧ ਹੀ ਨਹੀਂ ਪੀ ਰਹੇ ਜੀ ਅਗਲਾ ਕਹਿੰਦਾ ਮਲਾਈ ਲਾ ਕੇ ਦੇ ਦਿਓ ਜੀ ਬਿਲਕੁਲ ਅਤੇ ਤੁਹਾਡੇ ਸਮਕਾਲੀ ਖਿਡਾਰੀ ਉਸ ਟਾਈਮ 'ਤੇ ਕਿਹੜੇ ਸੀ ਪਿੰਡ ਦੇ ਅਤੇ ਨਾਲ ਹੋਰ ਪਿੰਡ ਦੇ ਸੀਗੇ ਜੀ ਮੇਰੇ ਨਾਲ ਪੰਮੀ ਹੈ ਜੀ ਅਤੇ ਪੀਤੀ ਹੋ ਗਿਆ ਜੀ ਕਾਲਾ ਹਾਂਜੀ ਚੰਨਾ ਜੀ ਮਨਜੀਤ ਗੁਰਦੀਪ ਅਤੇ ਮੁੰਡਾ ਰਿੰਕੂ ਹੋ ਗਿਆ ਸੀਗਾ ਜੀ ਮਾਰੂ ਟਾਇਮ ਵਧੀਆ ਜੀ ਹਾਂਜੀ ਅਤੇ ਪੁਰਾਣੇ ਖਿਡਾਰੀ ਵੀ ਸਾਡੇ ਬਹੁਤ ਵਧੀਆ ਸੀਗੇ ਜੀ ਜਿਹੜੇ ਨਾਲ ਹੋਰ ਪਿੰਡਾਂ ਜਿਵੇਂ ਰਚਨਾ ਆ ਗਿਆ ਕਰਨ ਘੁਮਾਣ ਪਿੰਡਾ ਜੀ ਗਰਮੇਲ ਹਾਂਜੀ ਹਾਂਜੀ ਨਾਗਰ ਅਤੇ ਗੋਗਾ ਪੰਜ ਰੁੱਖਾਂ ਜੀ ਇੰਦਰਜੀਤ ਹੋ ਗਿਆ ਜੀ ਫੁੱਲਾਂ ਗੁਰਮੀਤ ਕੋਮਲ ਕੁੱਸੇ ਵਾਲੇ ਹੋ ਗਏ ਜੀ ਗੋਗੀ ਜਰਗੜੀ ਹੋ ਗਿਆ ਜੀ ਫੌਜੀ ਕੋਲਡਾਲਾ ਕੁਲਵੰਤ ਝਾਫਾ ਹੋ ਗਿਆ ਜੀ ਕਰਮਜੀਤ ਜਾਦੂ ਜੀਤਾ ਕੀਰਤੀ ਅਤੇ ਨਿਰਭੈ ਜੀ ਮੁੰਡਾ ਬੋੜਾਲ ਤੋਂ ਹਾਂਜੀ ਹਾਂਜੀ ਅਤੇ ਇੱਕ ਹੁੰਦੀ ਜੀ ਟੀਮ ਆਪਣੀ ਦੇਸੂ ਯੋਧੇ ਦੀ ਜੀ ਦੇਸੂ ਯੋਧੇ ਹਾਂਜੀ ਗਾਜੀ ਹੁੰਦੀ ਹੁੰਦੀ ਦੇਸੂ ਯੋਧੇ ਵਾਲਾ ਮੱਟੂ ਹੁੰਦਾ ਜੀ ਅਤੇ ਫੌਜੀ ਹੋ ਗਿਆ ਜੀ ਰੌਂਤੇ ਵਾਲਾ ਦਿਲਬਰ ਝਨੇਰ ਹੋ ਗਿਆ ਜੀ ਸੋਮਾ ਘਰਾਚੋ ਹਰਜੀਤ ਕਾਲਾ ਰਾਜਾ ਜੀ ਅਤੇ
ਜਖੇਪੜ ਦੇ ਵੀ ਹੋਣਗੇ ਤੁਹਾਡੇ? ਜਖੇਪੜ ਦੇ ਸੀਗਾ ਜੀ, ਇੱਕ ਮੁੰਡਾ ਬਹੁਤ ਤਕੜਾ ਸੀਗਾ ਜੀ, ਉਹਨੂੰ ਸੁਸਾਈਡ ਕਰ ਗਿਆ ਸੀਗਾ ਜੀ, ਦੇਵ ਦੇਵ ਦੇ ਬਹੁਤ ਤਕੜਾ ਖਿਡਾਰੀ ਹੋਇਆ ਸੀ, ਉਹਨੂੰ ਸਪੋਰਟਸ ਸਕੂਲ 'ਚ ਉਹਨੂੰ ਦਾਖਲਾ ਮਿਲ ਗਿਆ ਸੀਗਾ ਜੀ, ਅਤੇ ਉੱਥੇ ਥੋੜ੍ਹੀ ਜਿਹੀ ਉਹ ਖਿਡਾਰੀ ਤਕੜਾ ਹੋਣ ਦੇ ਨਾਤੇ ਨਾ ਉੱਥੇ ਈਰਖਾ ਜੀ ਰੱਖਣ ਲੱਗ ਗਿਆ ਜੀ ਉਹ ਖਿਡਾਰੀ ਨਾਲ ਜੀ, ਅਤੇ ਉਹ ਵਿਚਾਰਾ ਫਿਰ ਗਰੀਬ ਸੀਗਾ ਜੀ ਘਰੋਂ ਕੁਛ ਜੀ, ਅਤੇ ਉਹਨੂੰ ਬਰਾਬਰ ਦਾ ਅਰਜੀਤ ਦੇ ਬਰਾਬਰ ਦਾ ਸੀਗਾ ਜੀ ਉਹ ਜੀ, ਅਤੇ ਉਹ ਵਿਚਾਰਾ ਸੁਸਾਈਡ ਕਰ ਗਿਆ ਜੀ, ਸੁਸਾਈਡ ਕਰ ਗਿਆ, ਬਹੁਤ ਤਕੜਾ ਖਿਡਾਰੀ ਸੀਗਾ ਜੀ, ਛੇ ਫੁੱਟ ਤੋਂ ਉੱਤੇ ਕੱਦ ਸੀਗਾ ਜੀ ਪਿੰਡ ਦਾ ਜੀ, ਬਹੁਤ ਤਕੜਾ। ਵੈਸੇ ਵੀ ਜਖੇਪੜ ਦੇ ਸੁਰਿੰਦਰ ਰਾਜ ਜਖੇਪੜ ਸੁਰਿੰਦਰ ਨੂੰ ਸਾਰੇ, ਵੈਸੇ ਸੁਰਿੰਦਰ ਰਾਜ ਉਹਦੇ ਸਾਡੇ ਤੋਂ ਬਾਅਦ 'ਚ ਹੋਏ ਨੇ। ਹਾਂਜੀ ਤਾਂ ਨਵੇਂ ਨੇ ਜੀ, ਨਵੇਂ ਨੇ ਜੀ, ਪੁਰਾਣਿਆਂ ਦੇ ਵਿੱਚ ਬੰਤਾ ਜੀ, ਬੰਤੇ ਵੀ ਸਾਡੇ ਤੋਂ ਮੁੰਡੇ ਸੀਨੀਅਰ ਸੀਗੇ ਜੀ, ਪੁਰਾਣੀ ਟੀਮ ਨਾਲ, ਜਿਵੇਂ ਸਾਡੀ ਪੁਰਾਣੀ ਟੀਮ ਨੂਪੀ ਹੋ ਗਿਆ ਜੀ, ਹਾਂਜੀ ਚੰਨਾ ਹੋ ਗਿਆ ਜੀ, ਮਨਜੀਤ ਗੁਰਦੀਪ ਜੀ, ਅਤੇ ਜੀਤੀ ਹੋ ਗਿਆ ਇੱਥੇ ਤਿਆਰਾਂ ਦਾ, ਕੀਕੀ ਹੋ ਗਿਆ ਜੀ ਜੀ, ਇਹ ਬਹੁਤ ਤਕੜੇ ਖਿਡਾਰੀ ਹੋਏ ਨੇ ਸਾਡੇ ਪੁਰਾਣੇ ਜੀ, ਇਹਨਾਂ ਦਾ ਬਹੁਤ ਤਕੜਾ ਮੈਚ ਲੱਗਦਾ ਜੀ ਖੇਪਣ ਨਾਲ ਵੀ ਜੀ। ਅਤੇ ਇਸ ਤੋਂ ਇਲਾਵਾ ਤੁਹਾਡਾ ਕੋਈ ਬਾਹਰ ਦਾ ਟੂਰ ਵੀ ਲੱਗਿਆ ਜੀ? ਨਹੀਂ, ਬਾਹਰ ਜਾਣ ਦਾ ਉਸ ਟਾਈਮ ਬਾਹਰ ਬਹੁਤ ਘੱਟ ਜਾਂਦੇ ਸੀਗੇ ਜੀ ਜੀ, ਅਤੇ ਬਾਕੀ ਆਪਣਾ ਪਛੜਾ ਏਰੀਆ ਹੋਣ ਕਰਕੇ ਜੀ ਬਣੀ ਨਹੀਂ ਗੱਲ ਜੀ, ਵੱਡੀ ਘਾਟ ਵੀ ਇੱਧਰ ਚੱਕਣ ਵਾਲੇ, ਹਾਂਜੀ ਹਾਂਜੀ, ਬਾਂਹ ਫੜਨ ਵਾਲੇ ਘੱਟ ਸੀਗੇ ਜੀ ਬਸ ਜੀ, ਬਾਕੀ ਇਸੇ ਕਰਕੇ ਪਰਮਾਤਮਾ ਨੂੰ ਚੰਗਾ ਲੱਗਿਆ ਜੀ। ਹਾਂਜੀ ਬਿਲਕੁਲ ਜੀ, ਅਤੇ ਇੱਕ ਜੀਤ ਜੀ ਤੁਹਾਡਾ ਕੋਈ ਇੱਦਾਂ ਦੇ ਵੀ ਮੈਚ ਹੋਏ ਨੇ ਜਿਵੇਂ ਤੁਸੀਂ ਨਾਲ ਨਾਲ ਸਰਕਲ ਖੇਡਦੇ ਸੀ, ਸਰਕਲ ਦੇ ਨਾਲ ਨੈਸ਼ਨਲ ਸਟਾਈਲ ਕਬੱਡੀ ਖੇਡਦੇ ਸੀ, ਕਿ ਕਦੇ ਤੁਸੀਂ ਇਕੱਠੇ ਮੈਚ ਖੇਡੇ ਹੋ ਜੀ? ਹਾਂਜੀ ਤਕਰੀਬਨ 8-10 ਸਾਲ ਅਸੀਂ ਦੁਨੀਆਂ ਨਾਲ ਭਿੱਖੀ ਟੂਰਨਾਮੈਂਟ, ਸਭ ਤੋਂ ਮੇਨ ਪੰਜਾਬ ਦਾ ਟੂਰਨਾਮੈਂਟ ਹੁੰਦਾ ਸੀ। ਹਾਂਜੀ ਹਾਂਜੀ ਹਰਦੇਵ ਸਿੰਘ ਜੀ, ਹਾਂਜੀ ਰਾਹੁਲ ਸਾਹਿਬ, ਅਸੀਂ ਐਂ ਲਾ ਲਓ ਜੀ 9 ਵਜੇ ਕੱਪੜੇ ਲਾ ਲੈਂਦੇ ਜੀ ਸਵੇਰੇ ਜੀ, ਅਤੇ ਰਾਤ ਨੂੰ 8-9 ਵਜੇ 8 ਕੁ ਵਜੇ ਸਮਾਪਤੀ ਕਰਨ ਜੀ, ਹੁਣ ਤਾਂ ਰਾਤ ਨੂੰ 1-2 ਵਜੇ ਤੱਕ ਹੁੰਦੀ ਹੈ ਜੀ। ਹਾਂਜੀ ਹਾਂਜੀ ਹਾਂਜੀ, ਅਤੇ ਕਦੇ ਨੈਸ਼ਨਲ 'ਚ ਵੜ ਜਾਣਾ ਜੀ, ਕਦੇ ਸਰਕਲ 'ਚ ਵੜ ਜਾਣਾ ਜੀ, ਜਿਹੜੇ ਪਾਸੇ ਆਵਾਜ਼ ਪੈਂਦੀ ਉੱਧਰੋਂ ਆਵਾਜ਼ ਪੈਂਦੀ ਜੀ, ਵੀ ਜਾਣੀ ਕਿ ਮੇਰੇ ਆ ਥੱਲੋਂ ਪੈਰ ਨਾ ਜੀ ਸਾਰੇ ਪੱਟੇ ਜਾਂਦੇ ਜੀ, ਚੇਪੀਆਂ ਲਾ ਕੇ ਖੇਡਦੇ ਹੁੰਦੇ ਜੀ, ਵੀ ਦੇਖਣ ਵਾਲੇ ਵੀ ਦਰਸ਼ਕ ਵੀ ਦੇਖਦੇ ਯਾਰ ਵੀ ਵਾਕਈ ਬੰਦਾ ਯਾਰ ਜੀ ਪਰ ਹੁਣ ਤੇ ਜਿਹੜੀਆਂ ਟੀਮਾਂ ਸਿਰਾ ਹੁੰਦੀਆਂ ਸੀ, ਇਹ ਗੱਲ ਨੀ ਸੀਗੀ ਵੀ ਕੋਈ ਵੀ ਦਮ ਤੇ ਖੇਡਦੇ ਸੀ, ਦਮ ਤੇ ਖੇਡਦੇ ਸੀ, ਆਪਦੇ ਜੋੜ ਤੇ ਖੇਡਦੇ, ਜੋੜ ਤੇ ਖੇਡਦੇ ਸੀ ਜੀ ਬਿਲਕੁਲ। ਅਤੇ ਪਰਿਵਾਰ ਦੇ ਵਿੱਚ ਤੁਸੀਂ ਮਤਲਬ ਕਿ ਕੌਣ ਕੌਣ ਸੀ? ਪਰਿਵਾਰ 'ਚ ਇੱਕ ਮੇਰਾ ਬੇਟਾ ਜੀ ਜੀ, ਅਤੇ ਮੇਰੀ ਵੈਰ ਭਾਈ ਮਾਤਾ ਪਿਤਾ ਜੀ, ਇਸ ਪਰਿਵਾਰ ਦੇ ਵਿੱਚ ਰਹੇ ਇੱਕ ਪਰਿਵਾਰ ਸੀ ਜੀ, ਪਰਿਵਾਰ ਦੇ ਵਿੱਚ ਅਸੀਂ 3 ਭਰਾ ਜੀ, 1 ਭੈਣ ਹੈ ਜੀ ਜੀ, ਅਤੇ ਮਾਤਾ ਪਿਤਾ ਜੀ ਨੇ ਵੀ ਪਰਿਵਾਰ ਨੂੰ ਵੀ ਬਹੁਤ ਆਪਾਂ ਨੂੰ ਸਹਿਯੋਗ ਮਿਲਿਆ ਜੀ, ਸਹਿਯੋਗ ਮਿਲਿਆ ਜੀ, ਸਾਡਾ ਭਰਾ ਸੀਗਾ ਜੀ, ਕੰਮ ਕਰਦਾ ਜੀ, ਖੇਤੀ ਕਰਦਾ ਜੀ, ਮਾਤਾ ਪਿਤਾ ਨੇ ਵੀ ਸਾਨੂੰ ਕਦੇ ਕੰਮ ਨੂੰ ਨਹੀਂ ਸੀ ਕਹਿੰਦੇ ਸੀਗੇ ਜੀ, ਸਾਨੂੰ ਦੋਨਾਂ ਭਰਾਵਾਂ ਨੂੰ ਜੀ, ਉਹ ਕਹਿੰਦੇ ਵੀ ਖੇਡੋ ਕੰਮ ਦੀ ਨਾ ਤੁਸੀਂ ਜੀ। ਆਪਣੇ ਪਿਤਾ ਜੀ ਦਾ ਨਾਮ ਕੀ ਸੀ? ਸਰਦਾਰ ਜਗਿੰਦਰ ਸਿੰਘ ਜੀ, ਸਰਦਾਰ ਜਗਿੰਦਰ ਸਿੰਘ ਜੀ, ਮਤਲਬ ਉਹਨਾਂ ਦਾ ਪੂਰਾ ਸਹਿਯੋਗ ਸੀ ਤੁਹਾਨੂੰ? ਪੂਰਾ ਸਹਿਯੋਗ ਸੀ ਜੀ, ਮੇਰੀ ਮਾਤਾ ਜੀ ਦਾ ਵੀ, ਮਾਤਾ ਅੰਮ੍ਰਿਤ ਕੌਰ ਦਾ ਜੀ, ਹਾਂਜੀ ਵੀ ਜਾਣੀ ਕਿ ਬਹੁਤ ਹੱਥੀਂ ਖੁਰਾਕ ਸਾਨੂੰ ਖਵਾਈ ਹੈ ਜੀ ਜੀ। ਅਤੇ ਤੁਸੀਂ ਅੱਜ ਦੀ ਕਬੱਡੀ ਅਤੇ ਤੁਹਾਡੇ ਟਾਈਮ ਦੀ ਕਬੱਡੀ ਦੇ ਵਿੱਚ ਕਾਫੀ ਜ਼ਿਆਦਾ ਫਰਕ ਆਪਾਂ ਦੇਖ ਰਹੇ ਹਾਂ, ਅਤੇ ਅੱਜ ਦੇ ਨੌਜਵਾਨਾਂ ਨੂੰ ਤੁਸੀਂ ਅੱਜ ਦੇ ਖਿਡਾਰੀਆਂ ਨੂੰ, ਕਿਉਂਕਿ ਸਾਡਾ ਇੰਟਰਵਿਊ ਕਰਨ ਦਾ ਇੱਕੋ ਮਕਸਦ ਹੈ ਕਿ ਤੁਹਾਡੀ ਜਿਹੜੀ ਸੋਚ ਹੈ ਜੋ ਤੁਸੀਂ ਪ੍ਰੈਕਟਿਸ ਕਰਦੇ ਸੀ ਵੀ ਉਹਨੂੰ ਅਸੀਂ ਲੋਕਾਂ ਦੇ ਵਿੱਚ, ਸਾਡੇ ਖਿਡਾਰੀਆਂ ਦੇ ਵਿੱਚ ਲੈ ਕੇ ਜਾਈਏ, ਬੱਚਿਆਂ ਦੇ ਵਿੱਚ ਲੈ ਕੇ ਜਾਈਏ, ਤੁਸੀਂ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਪਹਿਲੀ ਗੱਲ ਤਾਂ ਉਸ ਟਾਈਮ ਦੀ ਕਬੱਡੀ ਅਤੇ ਹੁਣ ਦੀ ਕਬੱਡੀ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ ਜੀ। ਹੁਣ ਉਹ ਤੋਂ ਟਾਈਮ ਖੇਡਦੇ ਸੀਗੇ ਕਬੱਡੀ ਨੂੰ ਪਿਆਰ ਨਾਲ ਖੇਡਦੇ, ਵੀ ਕਬੱਡੀ ਨੂੰ ਪਿਆਰ ਕਰਦੇ ਸੀ ਖਿਡਾਰੀ ਵੀ, ਦਰਸ਼ਕ ਵੀ ਕਰਦੇ ਸੀ ਜੀ। ਹੁਣ ਤਾਂ ਕਬੱਡੀ ਦੀ ਬੇਇੱਜ਼ਤੀ ਹੁੰਦੀ ਹੈ ਜੀ, ਆਪਦੀ ਮਾਂ ਖੇਡ ਕਬੱਡੀ ਹੈ ਜੇ ਬੋਲਦੇ ਆਗੇ ਜੀ, ਵੀ ਇਹ ਪ੍ਰਮੋਟਰਾਂ ਨੇ ਅਤੇ ਖਿਡਾਰੀਆਂ ਨੇ ਕਬੱਡੀ ਦਾ ਇੰਨਾ ਕੁ ਨਾਮ ਬਦਨਾਮ ਕਰਤਾ ਜੀ, ਹਾਂਜੀ ਵੀ ਸਾਨੂੰ ਆਪ ਨੂੰ ਵੀ ਦੱਸਣ ਲੱਗੇ ਸ਼ਰਮ ਆਉਂਦੀ ਹੈ ਯਾਰ ਕਬੱਡੀ ਖੇਡਦੇ ਸੀਗੇ, ਕਿਉਂਕਿ ਅਗਲਾ ਕਹਿੰਦਾ ਯਾਰ ਜਿਹੜਾ ਕੁਛ ਹੋਣ ਵਾਲੇ ਕਰਦੇ ਨੇ ਉਹੀ ਤੁਸੀਂ ਕਰਦੇ ਹੋ, ਤੁਸੀਂ ਕਰਦੇ ਹੋ, ਜਦਕਿ ਸਾਡੇ ਟਾਈਮ ਵਿੱਚ ਕੋਈ ਵੀ ਆਈ ਜੀ ਨਸ਼ੀਲੀ ਕੋਈ ਦਵਾਈ ਨਹੀਂ ਸੀ, ਕੋਈ ਉਹ ਨਹੀਂ ਸੀਗੀ, ਯਾਨੀ ਕਿਸੇ ਨੂੰ ਕੁਛ ਪਤਾ ਵੀ ਨਹੀਂ ਸੀਗਾ ਜੀ, ਯਾਨੀ ਅਤੇ ਵੀ ਯਾਨੀ ਕਿ ਇਹਨਾਂ ਨੇ ਇੰਨੀ ਸ਼ਰਮ ਵਾਲੀ ਗੱਲ ਕਰਤੀ ਜੀ ਕਬੱਡੀ ਦੇ ਪ੍ਰਮੋਟਰਾਂ ਨੇ, ਅਗਲਾ ਕਹਿੰਦਾ ਜੀ ਟੀਕੇ ਲਾ ਕੇ ਖੇਡੋ ਜੀ ਜਾਂ ਕੋਈ ਕਿਵੇਂ ਵੀ ਸਾਨੂੰ ਤਾਂ ਵੀ ਝੱਟਾ ਦਿਖਾਓ ਜਿਵੇਂ ਆਪਣੇ ਪੇਂਡੂ ਵਾਸਤੇ ਕਹਿੰਦੇ ਜੀ, ਮਤਲਬ ਜ਼ੋਰ ਦਿਖਾਓ ਵੀ ਜ਼ੋਰ ਦਿਖਾਓ ਜੀ, ਪਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਇਸ ਗੱਲ 'ਤੇ ਉਹ ਹੋਊਗਾ ਜੀ, ਵੀ ਅੱਜ ਤਾਂ ਨਸ਼ਾ ਲਾ ਕੇ ਖੇਡੀ ਜਾਂਦਾ ਜੀ,
ਕੱਲ ਨੂੰ ਕਿਸੇ ਨੇ ਜੀ ਕਬੱਡੀ ਵਾਲੇ ਨੂੰ ਰਿਸ਼ਤਾ ਵੀ ਨਹੀਂ ਕਰਨਾ ਜੀ, ਠੀਕ ਨਹੀਂ ਵੀ ਜਦੋਂ ਬੰਦਾ ਕਬੱਡੀ ਖੇਡਦਾ ਜੀ ਟੀਕੇ ਲਾ ਕੇ ਖੇਡਦੇ ਜੀ, ਬਹੁਤ ਖਿਡਾਰੀ ਤਕੜੇ ਹੋਏ ਨੇ ਜੀ, ਜਿਹਨਾਂ ਦੇ ਪਰਿਵਾਰ ਵੀ ਵਿਛੜ ਗਏ ਵੀ ਪਰੇ ਹੋ ਗਏ ਜੀ ਨਸ਼ੇ ਦੇ ਕਾਰਨ, ਨਸ਼ੇ ਦੇ ਕਾਰਨ ਜੀ। ਮੇਰੇ ਬੇਨਤੀ ਹੈਗੀ ਪ੍ਰਮੋਟਰਾਂ ਨੂੰ ਵੀ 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 ਬਣ ਕੇ ਇਹ ਜਿਹੜੀ ਕਬੱਡੀ ਨੂੰ ਜੇ ਤੁਸੀਂ ਪਿਆਰ ਕਰਦੇ ਹੋ ਨਾ ਵੀ ਇਹ ਨਸ਼ੇ ਤੋਂ ਦੂਰ ਕਰੋ ਖਿਡਾਰੀਆਂ ਨੂੰ, ਠੀਕ ਨਹੀਂ। ਤੁਸੀਂ ਪਿੰਡ ਵਾਰ ਟੂਰਨਾਮੈਂਟ ਕਰਾਓ, ਨਰੋਲ ਪਿੰਡ ਕਰਾਓ, ਨਵੇਂ ਖਿਡਾਰੀ ਉੱਭਰਨਗੇ, ਠੀਕ ਨਹੀਂ। ਚਲੋ ਤੁਸੀਂ, ਮੈਂ ਹੋਰ ਵੀ ਬੇਨਤੀ ਕਰਦਾ ਜੀ ਬਾਹਰਲੇ ਪ੍ਰਮੋਟਰਾਂ ਨੂੰ ਸੁਣਨਗੇ ਯੂਟਿਊਬ ਦੇ ਚੈਨਲ ਰਾਹੀਂ ਵੀ ਕਣਕੇ ਤੁਸੀਂ ਨਾ ਬੈਟਰਨ ਖਿਡਾਰੀਆਂ ਦੇ ਮੈਚ ਕਰਾਓ 40 ਸਾਲਾਂ ਵਾਲਿਆਂ ਦੇ 45 ਦੇ, ਅਸੀਂ ਖੇਡਣ ਨੂੰ ਤਿਆਰ ਹਾਂਗੇ ਜੀ, ਠੀਕ ਹੈ। ਵੀ ਕੀ ਹੈ ਵੀ ਸਾਨੂੰ ਦੇਖ ਕੇ ਸਾਡੀ ਸਿਹਤ ਲੱਗੇ ਵੀ ਜਿਹੜੇ ਨਵੇਂ ਖਿਡਾਰੀ ਹੈ ਉੱਠ ਰਹੇ ਨੇ ਵੀ ਉਹਨਾਂ ਨੂੰ ਕੋਈ ਸੰਦੇਹ ਲੱਗੇ ਵੀ ਯਾਰ ਇਹ ਹੁਣ ਤੱਕ ਬਿਨਾਂ ਉਸ ਤੋਂ ਖੇਡੀ ਜਾਂਦੇ ਨੇਗੇ ਯਾਰ, ਵੀ ਯਾਰ ਵੀ ਬਾਕੀ ਕੋਈ ਪੁਰਾਣੀਆਂ ਖੁਰਾਕਾਂ ਦੇ ਮਿਹਨਤਾਂ ਦੇ ਵਿੱਚ ਦਮ ਸੀਗਾ ਜਿਹੜੇ ਹੁਣ ਤੱਕ ਦਮ ਦੇ ਤੌਰ 'ਤੇ ਖੇਡੀ ਜਾਂਦੇ, ਇੰਨਾ ਲੰਬਾ ਸਮਾਂ ਕਬੱਡੀ ਇੰਨਾ ਲੰਬਾ ਸਮਾਂ ਖੇਡੀ ਗਏ ਨੇ, ਠੀਕ ਨਹੀਂ ਜੀ। ਵੀ ਹੋ ਸਕਦਾ ਇਹਨਾਂ ਨੂੰ ਕੋਈ ਸੰਦੇਸ਼ ਮਿਲ ਜੇ ਜੀ, ਜੀ ਬਿਲਕੁਲ ਜੀ, ਤੁਹਾਡੇ ਕੋਈ ਸੇਧ ਮਿਲ ਜੇ। ਕਹਿਣ ਦਾ ਮਤਲਬ ਸਾਡੇ ਮੈਚ ਹੋਣ ਤਾਂ ਸਾਡਾ ਮੈਸੇਜ ਸੰਦੇਸ਼ ਹੈ ਜਿਹੜਾ ਉਹ ਵੀ ਇਹਨਾਂ ਤੱਕ ਪੁੱਜਦਾ ਹੋਵੇ ਜਿਹੜੇ ਨਵੇਂ ਖਿਡਾਰੀ ਨੇ। ਹਾਂਜੀ ਜੀ, ਵੀ ਬਹੁਤ ਜਾਣੇ ਵੀ ਸਾਡੇ ਮੁੰਡਾ ਕੋਚ ਹੁੰਦਾ ਜੀ ਬਹਾਦਰ ਲੱਗਿਆ ਜੀ ਵੀ ਇਹ ਵੀ, ਹਾਂਜੀ ਜੀ, ਉਹਨੇ ਬਹੁਤ ਜ਼ਿਆਦਾ ਮਿਹਨਤ ਕਰਾਉਣੀ ਸਾਨੂੰ ਉਹਦੇ ਉੱਤੇ ਵੀ ਆਪ ਵੀ, ਯਾਨੀ ਕਿ ਕੋਚ ਵੀ ਇਹੋ ਜਿਹੇ ਮਿਹਨਤ ਵੀ ਜਿਹੜੇ ਦੂਰ ਕਰਨ ਨਸ਼ੇ ਨੂੰ ਕਬੱਡੀ ਤੋਂ ਜੀ। ਹੁਣ ਤਾਂ ਅੱਜ ਕੱਲ੍ਹ ਅਗਲਾ ਕਹਿੰਦਾ ਵੀ ਆਪਾਂ ਨੂੰ ਕੀ ਆਪਾਂ ਨੇ ਤਾਂ ਖੜਾ ਦੋ ਹੀ ਦੇ ਦਿਓ, ਨਸ਼ਾ ਲਾਈ ਜਾਣਗੇ ਟੀਕੇ ਆਪਣਾ ਨਾਮ ਬਣ ਜੂ ਫਲਾਣੇ ਕੋਚ ਦਾ ਹੋਵੇ, ਪਰ ਇਹ ਬਹੁਤ ਮਾੜੀ ਗੱਲ ਹੈ ਜੀ ਇਹ ਜਿਹੜਾ ਕਬੱਡੀ ਨੂੰ ਇੰਨੀ ਦੂਰ ਕਰ ਰਹੇ ਹਨ ਜੀ ਲੋਕਾਂ ਤੋਂ। ਬਿਲਕੁਲ ਜੀ, ਕਾਰਨ ਇਹ ਸਿਰਫ ਨਸ਼ੇ ਦਾ ਜੀ, ਜਿਹੜਾ ਇਹ ਨਸ਼ਾ ਵੜ ਗਿਆ ਨਾ ਜੀ ਕਬੱਡੀ ਦੇ ਵਿੱਚ ਜੀ, ਇਹ ਬਹੁਤ ਗਲਤ ਕੰਮ ਹੋ ਰਿਹਾ, ਗਲਤ ਕੰਮ ਹੋ ਰਿਹਾ ਜੀ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਗੀਤੀ ਹੋਟਲਾ ਜੀ ਤੁਹਾਡਾ, ਸਾਡੇ ਚੈਨਲ ਦੇ ਵੱਲੋਂ ਤੁਸੀਂ ਸਮਾਂ ਕੱਢਿਆ, ਸੋ ਆਪਣੇ ਮਨ ਦੇ ਜਿਹੜੇ ਵਿਚਾਰ ਸੀ ਉਹ ਸਾਂਝੇ ਕੀਤੇ। ਸੋ ਮੈਂ ਸਾਡੇ ਚੈਨਲ ਦੇਖਣ ਵਾਲੇ ਦਰਸ਼ਕਾਂ ਨੂੰ ਵੀ ਇਹ ਬੇਨਤੀ ਕਰੂੰਗਾ ਕਿ ਇਸ ਵੀਡੀਓ ਨੂੰ ਵੀ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ, ਸਾਡੇ ਬੱਚਿਆਂ ਤੱਕ ਲੈ ਕੇ ਜਾਣਾ, ਤਾਂ ਕਿ ਜਿਹੜੇ ਪੁਰਾਣੇ ਖਿਡਾਰੀ ਕਿਵੇਂ ਖੇਡਦੇ ਸੀ ਅਤੇ ਹੁਣ ਕਿਵੇਂ ਖੇਡਦੇ ਹਾਂ, ਇਹਨਾਂ ਦਾ ਜੋ ਮੈਸੇਜ ਹੈ ਉਹ ਸਾਡੇ ਬੱਚਿਆਂ ਦੇ ਤੱਕ ਪਹੁੰਚ ਸਕੇ, ਆਉਣ ਵਾਲੇ ਇਹ ਜਿਹੜੇ ਸਾਡੇ ਖਿਡਾਰੀ ਨੇ ਉਹ ਇਹਨਾਂ ਦੀਆਂ ਗੱਲਾਂ ਸੁਣ ਕੇ ਕੁਝ ਸਿੱਖਣ ਅਤੇ ਵਧੀਆ ਤਰੀਕੇ ਨਾਲ ਕਬੱਡੀ ਖੇਡਣ। ਸੋ ਜਿਨ੍ਹਾਂ ਨੇ ਸਾਡਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੇਰੀ ਬੇਨਤੀ ਹੈ ਕਿ ਉਹ ਵੀ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਕਿ ਸਾਡੀ ਹਰ ਇੱਕ ਵੀਡੀਓ ਜਦੋਂ ਅਸੀਂ ਅਪਲੋਡ ਕਰਦੇ ਹਾਂ ਤੁਹਾਡੇ ਤੱਕ ਪਹੁੰਚ ਜਾਵੇ। ਸੋ ਅਗਲੀ ਵਾਰੀ ਆਪਾਂ ਫਿਰ ਕਿਸੇ ਹੋਰ ਸਟਾਰ ਦੇ ਨਾਲ ਤੁਹਾਨੂੰ ਮਿਲਾਵਾਂਗੇ, ਉਦੋਂ ਤੱਕ ਮੈਨੂੰ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।